पंचायती चुनाव को लेकर मैदान पूरी तरह गर्म हो गया है। उम्मीदवारों की ओर से गाँव में जनसंपर्क का दौर शुरू हो गया है। महिलाओं के लिए रिजर्व गांव कुइया सरोवर में 5 उम्मीदवार मैदान में डटे हैं। इनमें से एक प्रमुख उम्मीदवार श्रीमती सुनीता रानी ने घर घर जाकर मतदाताओं से जनसंपर्क करना शुरू कर दिया है। वहीं उनके पति मंगत कुमार ने भी प्रचार अभियान के लिए मोर्चा संभाल लिया है। जिक्र योग है कि मंगत राम के दादा श्री सुंदर राम भी 2 बार कुइया सरोवर के सरपंच रह चुके हैं। पंचायती चुनाव का जो कि सारे ही पिंडा च लगवा चुके हैं, पिंड खुइया सरवर तो मंगत कंबोज जी 1 साल तो लगातार आपकी कोशिश करते आ रहे हैं। मंगत कंबोज जी जानते हैं भी ऐदा की कह जी मजबूरी है इन्हों राजनीति उपर। हाँ जी मंगत जी दसो जी सानू थोड़ा जा जानू कराओ। देखो सुनील जी, सब तो पहला मैं आपदे आप बड़ा खुशकिस्मत समझदा भी मेरा जन्म इथे खुइया सरवर वर्गे पिंड वधिया पिंड च होया। जिस गल का तुहानू भी एहसास होगा कि जो अपना पिंड है खुइया सरवर इथे किन्नी हरेक बिरादरी के लोग रहिंदे ने और किन्ने प्यार मुहब्बत नाल रहिंदे ने, इस गल का तुहानू एहसास होगा। तुसीं भी इसे पिंड के वसनीक हो। इस बारे दसदा है कि मेरे दादा जी 10 साल इस पिंड के सरपंच रहे है। उन्होंने जदों असी अपने पिंड के कोई चौंक या सत्थ या बजुर्गों का जो कोई है जिथे बैठने की जगह है उन्होंने बैठते हैं, उन्होंने गल्लां सुनते हैं, तो उन्होंने गल्लां तो एहसास महसूस होंदा है भी जो मेरे दादा जी ने 10 साल जो सरपंच रहे थे उन्होंने लोगों की सेवा की है, वो लोग उन्होंने याद करते हैं अज भी। दूसरी गल है भी उन्होंने खून ही मेरी रगों च है, तो जाहिर है भी जो उन्होंने इन्ने वधिया काम किए हैं तो मैनू भी शौक है। कोई तुसी मजबूरी वाली वो नहीं गल है, थोड़ा जिहा बंदे दे मन च शौक पैदा होंदा भी मेरे यार बजुर्गों ने इन्ना वधिया काम जिंदगी आपकी निभा के गए है, पिंड वास्ते सेवा की है, तो आपां भी कुछ ना कुछ उन्हां दीआं गल्लां ते अमल करके या उन्हां दे पूर्णियां ते चल के पिंड दा सेवा करन दा मौका लै लईए। जे लोग चाहणगे तां आपां नूं मिले। खुइया सरवर अपना ब्लाक होण दे नाते 10 सालां दे विच काफी बुरा हाल होया पिंड दे विच, ना तां कोई पीण दा पाणी दा, ना कोई गलियां दा नालियां दा, काफी बुरा। इदां दा की माहौल है जो कि तुसीं इह दा की सुधार लियाओगे पिंड वास्ते, जिहड़ा तुसीं कड़ा कदम चकना पओ? देखो जी, ये जो पिंड दा विकास है ये सब तो पहला सदीप जी मैं तुहानूं दसां भी अपने जो पिंड की जो भूगोलिक स्थिति है उही इदां दी है भी इत्थे कोई थोड़े बहुत ग्रांट नाल या थोड़े बहुत फंड नाल अपने पिंड का विकास नहीं हो सकता। सो इस करके तुसीं देखो भी इधर जो दौलतपुरे वाली साइड है ये अपने तो 10-15 फुट उचाई ते है, जो इधर पंजकोसी दी साइड है ये भी 15 फुट या 20 फुट के लगभग उचाई ते। अपना पिंड जो है वह बिल्कुल नीवी जगह पर है। अपने पिंड का जो नाम ही है, नाम तो ही तुसी जजमेंट कर सकते हो भी खुइया सरोवर है ना, जो सरोवर तो यह अपना पिंड एक टोए दे विच वसिया होया, एक डूंगी जगह दे विच। इस करके जो पानी दे निकास पिंड का सब तो मसला जिहड़ा हुंदा है, लड़ाई झगड़े भी गंदे पानी दे निकास तो हो जाते गलियां मोहल्लियां दे विच। जो पिंड दे मसले मेन मसला है गंदे पानी दे निकास दा है या गलियां नालियां दा है, उहदे च इह है भी आपां संदीप जी चो संदीप जाखड़ जी का मान लो हुण पिंडां दे विकास करा रहे ने अपने होर हल्के दे, ते आपां उन्हां नाल लै के आपदियां मुश्किलां दस के मोटे लैवल ते उन्हां नूं थोड़ा जिहा रिक्वेस्ट करांगे पूरा जोर दे के वी साडे पिंड दी भूगोलिक स्थिति नूं समझदे होए थोड़ा जिहा मोटा गफ्फा सानूं देणगे, ते आपां जे कल नूं मैदान च आए हां आपां नूं लोक पसंद करदे आ ते आपां उन्हां नूं कह के इहदा मोटे लैवल ते विकास कर। देखो संदीप जी, जदों आप पिंड च जाने लोग जो नाराज ने पहला पंचायत तो या पहला वाली सरकार तो या मार्केट का ये मसला है थोड़ा जिहा उत्थे आपां देखदे हां गंदगी का माहौल बनिया होया कई दिनों तो, क्योंकि जो जमादार वगैरह उन्हां दा कोई है नहीं प्रबंध, तो नालियां दे विच कीड़े पैदा होए पए ने आपां देखदे हां, बहुत बुरा हाल है। जिथे आपां कोई होटल है या कोई खाण पीन की दुकान सब्जी दी दुकाना ने उत्थे आपां गंदगी दे ढेर ते खड़ के सौदा खरीददे हां तो बड़ा मन नूं दुख हुंदा है। इस करके आपां उन्हां दी एक मार्केट की कमेटी बनी है, प्रधान जी नाल तुहाडी भी शायद गल होई होनी है, साडी भी होई है, आपां उन्हां नूं नाल लै के उस कमेटी नूं कमेटी का सहयोग पिंड के हक में जो होएगा आपां उन्हां दा सहयोग लवांगे, जो मार्केट के हक में उन्होंने वह अपना सहयोग लैणगे आपां उन्हां दे नाल खड़ांगे। ਬੜੇ ਸੋਹਣੇ ਢੰਗ ਨਾਲ ਆਪਾਂ ਬੈਠ ਕੇ ਕਮੇਟੀ ਦੇ ਨਾਲ ਸਲਾਹ ਮਸ਼ਵਰਾ ਕਰਕੇ ਇਹਦਾ ਸਾਰਾ ਆਪਾਂ ਮਸਲਾ ਹੱਲ ਕਰਾਵਾਂਗੇ। ਦੂਸਰੀ ਗੱਲ ਇਹ ਹੈ ਵੀ ਜੋ
ਮੇਨ ਮਸਲਾ ਵੀ ਜਿਹੜੇ ਜਮਾਂਦਾਰ ਆਪਾਂ ਰੱਖੇ ਸੀ ਇਹਦੇ ਸਫਾਈ ਵਾਸਤੇ ਉਹ ਵਿਚਾਰੇ ਤਿਆਰ ਨੇ ਪਰ ਉਹਨਾਂ ਨੂੰ ਕੋਈ ਪਿੱਛੋਂ ਸਪੋਰਟ ਨਹੀਂ ਕਰ ਰਿਹਾ ਕੁਛ ਹੱਕ ਕੁਛ ਆਪਾਂ ਇਹਨਾਂ ਨੂੰ ਜੋ ਮਾਰਕੀਟ ਹੈ ਉਹਨੂੰ ਵੀ ਆਪਾਂ ਰਿਕੁਐਸਟ ਕਰ ਕਮੇਟੀ ਨੂੰ ਬਿਠਾ ਕੇ ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਇਹਨੂੰ ਰੈਗੂਲਰ ਇਹਨੂੰ ਬੰਦ ਨਹੀਂ ਹੋਣ ਦੇਣਾ ਕੋਈ ਜੇ ਉਹਨਾਂ ਨੂੰ ਥੋੜ੍ਹਾ ਬਹੁਤ ਮਤਲਬ ਇਹਨਾਂ ਨੂੰ ਫਾਈਨੈਂਸ਼ਲੀ ਦੁਕਾਨਦਾਰਾਂ ਵੱਲੋਂ ਵੀ ਉਹਨਾਂ ਨੂੰ ਮਦਦ ਮਿਲਦੀ ਹੈ ਵੀ ਉਹ ਦੇਣ ਨੂੰ ਤਿਆਰ ਨੇ ਇਸ ਕਰਕੇ ਆਪਾਂ ਸਾਰਾ ਬੈਠ ਕੇ ਜਦੋਂ ਪੰਚਾਇਤਾਂ ਮਾਰਕੀਟ ਕਮੇਟੀ ਦੇ ਨਾਲ ਹੋਣਗੀਆਂ ਜਿਹੜੀ ਕਮੇਟੀ ਬਣੀ ਹੈ ਪੰਚਾਇਤ ਨਾਲ ਹੋਏਗੀ ਤੇ ਕਮੇਟੀ ਵੀ ਮੈਨੂੰ ਲੱਗਦਾ ਵੀ ਪਿੱਛੇ ਨਹੀਂ ਹਟੇਗੀ ਆਪਦੀ ਮਾਰਕੀਟ ਦੀ ਬਿਲਕੁਲ ਸਫਾਈ ਬੜੇ ਸੋਹਣੇ ਢੰਗ ਨਾਲ ਲੋਕ ਬਾਹਰੋਂ ਆਉਣ ਉਹਨਾਂ ਨੂੰ ਪਤਾ ਲੱਗੇ ਵੀ ਇਹ ਪਿੰਡ ਵੀ ਇੰਨੇ ਪਿੰਡ ਦੇ ਇੰਨੇ ਲੋਕ ਚੰਗੇ ਨੇ ਤੇ ਮਾਰਕੀਟ ਵੀ ਉਹਨਾਂ ਬੜੇ ਸੋਹਣੇ ਢੰਗ ਨਾਲ ਸਜਾ ਕੇ ਰੱਖੀ ਹੋਈ ਤੇ ਨੌਜਵਾਨਾਂ ਲਈ ਤੁਹਾਡਾ ਕੀ ਅਹਿਮ ਯੋਗਦਾਨ ਰਹੇਗਾ ਸਟੇਡੀਅਮ ਦੇ ਵਿੱਚ ਜਾਂ ਕੋਈ ਇਹ ਦੀ ਸਰਕਾਰ ਦੁਆਰਾ ਕੋਈ ਕੀ ਮੇਨ ਮੁੱਦਾ ਤੁਹਾਡਾ ਉਹਨਾਂ ਦਾ ਇਹ ਨੌਜਵਾਨਾਂ ਦੇ ਜੀ ਆਪਣੇ ਇੱਥੇ ਇੱਕ ਸਟੇਡੀਅਮ ਹੈ ਆਪਣੇ ਸ਼ਾਮਲਾਟ ਪੈਂਦੀ ਇੱਥੋਂ ਕਿਲੋਮੀਟਰ ਬੱਚੀਆਂ ਵੀ ਜਾਂਦੀਆਂ ਨੌਜਵਾਨ ਮੁੰਡੇ ਵੀ ਜਾਂਦੇ ਆ ਨੌਜਵਾਨਾਂ ਵਾਸਤੇ ਆਪਣਾ ਇਹ ਜੀ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਚਲੋ ਇਸ ਗੱਲ ਦੀ ਖੁਸ਼ੀ ਵੀ ਆ ਵੀ ਆਪਣੇ ਪਿੰਡ ਦੇ ਵਿੱਚ ਨਸ਼ਾ ਬਿਲਕੁਲ ਨੌਜਵਾਨ ਇਸ ਤੋਂ ਦੂਰ ਨੇ ਇਹਦਾ ਕਾਰਨ ਇਹੀ ਹੈ ਵੀ ਚਲੋ ਕੁਛ ਬੱਚੇ ਸਟੇਡੀਅਮ ਦੇ ਵਿੱਚ ਜੁੜੇ ਹੋਏ ਨੇ ਸਵੇਰੇ ਸ਼ਾਮ ਵੱਲ ਉੱਥੇ ਖੇਡਣ ਵਾਸਤੇ ਜਾਂਦੇ ਨੇ ਛੋਟੇ ਬੱਚੇ ਵੀ ਨੇ ਨੌਜਵਾਨ ਵੀ ਨੇ ਆਪਾਂ ਉਹਨਾਂ ਨੂੰ ਹੋਰ ਉਤਸ਼ਾਹਿਤ ਕਰਕੇ ਛੋਟੇ ਬੱਚਿਆਂ ਨੂੰ ਜੋ ਹੈ ਸਮਾਨ ਲੈ ਕੇ ਖੇਡਾਂ ਦਾ ਦੇਵਾਂਗੇ ਉਹ ਸਮਾਨ ਦੀ ਵਰਤੋਂ ਕਰਨਗੇ ਤੇ ਆਟੋਮੈਟਿਕ ਉਹ ਖੇਡਾਂ ਨਾਲ ਜੁੜਨਗੇ ਜਦੋਂ ਨੌਜਵਾਨ ਹੋਣਗੇ ਆਟੋਮੈਟਿਕ ਨਸ਼ਿਆਂ ਤੋਂ ਦੂਰ ਜਾਣਗੇ ਜਿਹੜੇ ਨੌਜਵਾਨ ਹੈ ਉਹਨਾਂ ਵਾਸਤੇ ਆਪਾਂ ਜਿਹੜੀ ਗਰਾਊਂਡ ਦੀ ਜਿਹੜੀ ਹਾਲਤ ਹੈ ਉਹਨੂੰ ਕੋਈ ਚਾਰ ਦੀਵਾਰੀ ਨਹੀਂ ਹੈ ਉਹ ਕਹਿ ਕੇ ਸੰਦੀਪ ਜੀ ਨੂੰ ਰਿਕੁਐਸਟ ਕਰਕੇ ਨੌਜਵਾਨਾਂ ਦੇ ਵਾਸਤੇ ਉਹਨਾਂ ਨੂੰ ਪੂਰੀ ਫੈਸਿਲਿਟੀ ਉੱਥੇ ਬਣਾਵਾਂਗੇ ਵੀ ਉੱਥੇ 24 ਘੰਟੇ ਰੌਣਕ ਲੱਗੀ ਰਹੇ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ ਕਿਉਂਕਿ ਹਨੇਰਾ ਹੁੰਦਾ ਸਵੇਰੇ ਲੇਡੀਜ਼ ਜਾਂਦੀਆਂ ਸੈਰ ਕਰਨ ਵਾਸਤੇ ਅਤੇ ਉਹ ਮੰਨ ਲਓ ਵੀ ਥੋੜ੍ਹੀ ਪਰੇਸ਼ਾਨੀ ਆਉਂਦੀ ਹੈ ਵੀ ਥੋੜ੍ਹਾ ਜਿਹਾ ਜਲਦੀ ਜਦੋਂ 4 ਵਜੇ ਜਾਂ 5 ਵਜੇ ਬੰਦਾ ਉੱਠ ਕੇ ਸੈਰ ਕਰਨ ਜਾਂਦਾ ਉੱਥੇ ਰੋਸ਼ਨੀ ਦਾ ਪ੍ਰਬੰਧ ਹੋਵੇ ਜਾਂ 4 ਦੀਵਾਰੀ ਦਾ ਹੋਵੇ ਕਿਉਂਕਿ ਪਸ਼ੂ ਫਿਰਦੇ ਰਹਿੰਦੇ ਵਿੱਚ ਉਹਦੇ ਫਿਰ ਜਾਂ ਘਾਹ ਵਗੈਰਾ ਲਾਉਣਾ ਉਹਦੇ 'ਤੇ ਉਹ ਤਾਂ ਚਲੋ ਇੰਨਾ ਵੱਡਾ ਉਹ ਆਪਾਂ ਨੂੰ ਹੈ ਵੀ ਕੋਈ ਉਹ ਨਹੀਂ ਹੈ ਉਹਦੇ 'ਚ ਆਪਾਂ ਪਿੰਡ ਲੈਵਲ 'ਤੇ ਵੀ ਕਰ ਸਕਦੇ ਹਾਂ ਪਰ ਆਪਾਂ ਉਹਨਾਂ ਨੌਜਵਾਨਾਂ ਨੂੰ ਨਾਲ ਲੈ ਕੇ ਨੌਜਵਾਨ ਦਾ ਸਭਾ ਆਪਣੀ ਬਣੀਆਂ ਕਈ ਇੱਕ ਆਪਣੇ ਇੱਥੇ ਵਾਲੀਬਾਲ ਦਾ ਟੂਰਨਾਮੈਂਟ ਹੁੰਦਾ ਜੋ ਮੇਲਾ ਹੁੰਦਾ ਲਗਾਤਾਰ ਹੋ ਰਿਹਾ ਬੜੇ ਕਿੰਨੇ ਅੱਛੇ ਢੰਗ ਨਾਲ ਅੱਛੀ ਟੀਮਾਂ ਆਉਂਦੀਆਂ ਨੇ ਬੜੇ ਹੈਰਾਨ ਹੁੰਦੇ ਨੇ ਵੀ ਤੁਸੀਂ ਮਤਲਬ ਅੱਜ ਕੱਲ੍ਹ ਤੁਸੀਂ ਦੇਖੋ ਵੀ ਮਾਹੌਲ ਇਹੋ ਜਿਹਾ ਵੀ ਹਰੇਕ ਬੰਦਾ ਨਾ ਆਪਦੇ ਦਿਮਾਗ 'ਚ ਗੁੱਸਾ ਲੈ ਕੇ ਤੁਰਿਆ ਫਿਰਦਾ ਅਤੇ ਆਪਣੇ ਇੱਥੇ ਜਿੰਨੇ ਵੀ ਆ ਫਕੀਰਾਂ ਦੇ ਮੇਲੇ ਹੁੰਦੇ ਨੇ ਜਾਂ ਇੱਥੇ ਆਪਣੇ ਪਿੰਡ 'ਚ ਹੁੰਦਾ ਟੂਰਨਾਮੈਂਟ ਹੁੰਦੇ ਨੇ ਬੜੇ ਸੋਹਣੇ ਢੰਗ ਨਾਲ ਉਹ ਆਪਾਂ ਰਲ ਮਿਲ ਕੇ ਕਰਾਇਆ ਕਰਾਂਗੇ ਪਹਿਲਾਂ ਵੀ ਹੁੰਦੇ ਨੇ ਹੋਰ ਉਹਨਾਂ ਨੂੰ ਹੋਰ ਆਪਾਂ ਉੱਪਰ ਆਪਦਾ ਆਪਣਾ ਵੀ ਪਿੰਡ ਦਾ ਨਾਮ ਰੋਸ਼ਨ ਹੋਵੇ ਆਪਾਂ ਇਸ ਹਿਸਾਬ ਨਾਲ ਚੱਲਾਂਗੇ ਬਿਰਾਦਰੀ ਆਵਾਜ਼ ਦਾ ਕੋਈ ਤੁਹਾਡਾ ਇਹਦੇ ਬਾਰੇ ਉਹ ਸੁਨੀਲ ਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਵੀ ਮੈਂ ਆਪਣਾ ਜਨਮ ਇਸ ਪਿੰਡ 'ਚ ਹੋਇਆ ਆਪਾਂ ਬੜੇ ਖੁਸ਼ ਨਸੀਬ ਹਾਂ ਇੱਥੇ ਤੁਸੀਂ ਜਦੋਂ ਇਲੈਕਸ਼ਨ ਹੋਏਗਾ ਤੁਸੀਂ ਦੇਖਿਆ ਜੇ ਲੋਕ ਹੈਰਾਨ ਹੋਣਗੇ ਜਿਹੜਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਹੈ ਬਾਹਰੋਂ ਆਏਗਾ ਉਹ ਹੈਰਾਨ ਹੁੰਦੇ ਨੇ ਪਹਿਲਾਂ ਵੀ ਇਸ ਵਾਰ ਵੀ ਆਪਾਂ ਉਹਨਾਂ ਨੂੰ ਹੈਰਾਨ ਕਰਕੇ ਭੇਜਾਂਗੇ ਵੀ ਸਾਹਮਣੇ ਇਕੱਠੇ ਕੈਂਡੀਡੇਟ ਬੈਠ ਕੇ ਖਾਣਾ ਖਾਣਗੇ ਇਕੱਠੇ ਸਾਰਾ ਇਲੈਕਸ਼ਨ ਰਲ ਮਿਲ ਕੇ ਅੱਜ ਹੱਥ ਪਾ ਕੇ ਤੁਰੇ ਫਿਰਨਗੇ ਉਹਨਾਂ ਦਾ ਕੋਈ ਜੱਜਮੈਂਟ ਨਹੀਂ ਕਰ ਸਕੇਗਾ ਵੀ ਆਹਮਣੇ ਸਾਹਮਣੇ ਇਲੈਕਸ਼ਨ ਲੜਦੇ ਨੇ ਇਸ ਤਰ੍ਹਾਂ ਨਾਲ ਆਪਾਂ ਇਲੈਕਸ਼ਨ ਪਹਿਲਾਂ ਵੀ ਆਪਣਾ ਇਸੇ ਤਰ੍ਹਾਂ ਹੀ ਇਲੈਕਸ਼ਨ ਹੁੰਦੇ ਆ ਨੇ ਹੁਣ ਵੀ ਆਪਾਂ ਇਸੇ ਤਰ੍ਹਾਂ ਹੀ ਕਰਾਵਾਂਗੇ ਕੋਈ ਉਹਦੇ 'ਚ ਉਹ ਨਹੀਂ ਬਰਾਦਰੀ ਵੱਧ ਦਾ ਤਿਆਰ ਨਹੀਂ ਇਕੱਠੇ ਆਪਾਂ ਸਾਰੀਆਂ ਬਰਾਦਰੀਆਂ ਆਪਣੇ ਪਿੰਡ 'ਚ ਰਹਿੰਦੀਆਂ ਇਕੱਠਾ ਆਪਣਾ ਖਾਣ ਪੀਣਾ ਇਕੱਠੇ ਆਪਣੇ ਰੀਤੀ ਰਿਵਾਜ਼ ਨੇ ਇਕੱਠੇ ਆਪਣੇ ਫੰਕਸ਼ਨ ਨੇ ਵਿਆਹ ਸ਼ਾਦੀ 'ਤੇ ਆਪਣਾ ਸਾਰਾ ਇਕੱਠਾ ਖਾਣ ਪਾਣੀ ਇੱਕੋ ਥਾਲੀ ਦੇ ਵਿੱਚ ਆਪਾਂ ਖਾਣ ਵਾਲੇ ਉਹਦੇ 'ਚ ਫਿਰ ਬਰਾਦਰੀ ਵੱਧ ਦਾ ਕੀ ਜਦੋਂ ਆਪਾਂ ਇੱਕੋ ਭਾਂਡੇ ਦੇ ਵਿੱਚ ਰੋਟੀ ਖਾ ਲਈ ਹੈ ਉਹਦੀ ਬਰਾਦਰੀ ਵੱਧ ਦਾ ਤਾਂ ਉਹਦੀ ਬਰਾਦਰੀ ਵੱਧ ਦਾ ਤਾਂ ਕੀ ਹੋਇਆ ਮੰਗਲ ਜੀ ਪਿੰਡ ਵਰਿਆਮ ਖੇੜਾ ਆਪਣੇ ਪੰਜ ਕੋਸੀ ਬੰਗਰ ਖੇੜੇ ਇਹ 3 ਪਿੰਡਾਂ ਦੇ ਵਿੱਚ ਸਰਸੰਦੀ ਪੰਚਾਇਤ ਦੀ ਇੱਦਾਂ ਕੀ ਮਹਿਸੂਸ ਕਰ ਰਹੇ ਹੋ ਤੁਸੀਂ ਇੱਦਾਂ ਦਾ ਪਿੰਡ ਆਪਣੇ 'ਚ ਹੀ ਹੋ ਜੇ ਤਾਂ ਸੁਨੀਲ ਜੀ ਤੁਸੀਂ ਇਹ ਇਲੈਕਸ਼ਨ ਨਾ ਹੋਣ ਨੂੰ ਸਰਬਸੰਮਤੀ ਨਾ ਸਮਝੋ ਠੀਕ ਹੈ ਜੀ ਇਹ ਸਭ ਦੇ ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਵੀ ਜਦੋਂ ਇਲੈਕਸ਼ਨ ਹੋਏਗਾ ਅਸਲ ਸਰਬਸੰਮਤੀ ਤਾਂ ਹੈ ਆਪਣੇ ਪਿੰਡ ਦੀ ਚਾਹੇ ਇਲੈਕਸ਼ਨ ਹੋ ਰਿਹਾ ਤੁਸੀਂ ਕਿਸੇ ਵੀ ਸਿਆਣੇ ਬੰਦੇ ਨੂੰ ਆਪਣੇ ਇਲੈਕਸ਼ਨ ਦਾ ਮਾਹੌਲ ਦਿਖਾਇਆ ਜੀ ਜਦੋਂ ਆਪਣਾ ਇਲੈਕਸ਼ਨ ਹੋ ਰਿਹਾ ਹੋਏਗਾ ਕਿਸੇ ਵੀ ਸਿਆਣੇ ਬੰਦੇ ਨੂੰ ਆਪਣੇ ਇਲੈਕਸ਼ਨ ਹੋਣ ਦਾ ਉਹ ਤਰੀਕਾ ਜਾਂ ਲੋਕਾਂ ਦੇ ਵੋਟ ਪਾਉਣ ਦਾ ਤਰੀਕਾ ਜਾਂ ਲੋਕਾਂ ਦੇ ਉੱਥੇ ਬੈਠਣ ਦਾ ਖੜਨ ਦਾ ਜਾਂ ਵੋਟ ਮੰਗਣ ਦਾ ਤਰੀਕਾ ਤੁਸੀਂ ਦੇਖੋਗੇ ਤੁਹਾਨੂੰ ਇਹ ਸਰਬਸੰਮਤੀ ਲੱਗੇਗੀ ਕੋਈ ਉਹਦੇ 'ਚ ਉਹ ਨਹੀਂ ਹੈ ਇਲੈਕਸ਼ਨ ਦੇ ਵਿੱਚ ਤਾਂ ਲੋਕਾਂ ਦੇ ਮਨ 'ਚ ਵੀ ਇਲੈਕਸ਼ਨ ਆ ਗਿਆ ਉੱਥੇ ਲੜਾਈ ਹੋਏਗੀ ਉੱਥੇ ਇਹ ਹੋਏਗਾ ਉੱਥੇ ਉਹ ਰੋਲਾ ਗੋਲਾ ਹੋਏਗਾ ਕੋਈ ਧੱਕੇਸ਼ਾਹੀ ਬਿਲਕੁਲ ਨਹੀਂ ਜੀ ਧੱਕੇਸ਼ਾਹੀ ਦਾ ਕੋਈ ਮਤਲਬ ਨਹੀਂ ਹੈ ਲੋਕ ਵੋਟ ਪਾਉਣਗੇ ਆਪਦੀ ਮਰਜ਼ੀ ਹੈ ਲੋਕ ਆਪੋ ਸਮਝ ਲਓ ਜੋ ਕੈਂਡੀਡੇਟ ਖਲੋਤੇ ਨੇ ਮੈਂਬਰੀ ਦੇ ਜਾਂ ਸਰਪੰਚੀ ਦੇ 5 ਕੈਂਡੀਡੇਟ ਨੇ ਉਹ ਸਾਡੇ ਘਰ ਸਾਰੇ ਵੋਟ ਮੰਗਣ ਆਏ ਨੇ ਅਸੀਂ ਉਹਨਾਂ ਦੇ ਘਰ ਜਾਵਾਂਗੇ ਹਾਸੇ ਮਜ਼ਾਕ ਕਰਕੇ ਐਸਾ ਖੇਡਾ ਕਰਕੇ ਆਪਾਂ ਇਲੈਕਸ਼ਨ ਕਰਨਾ ਕੋਈ ਉਹ ਨਹੀਂ ਹੈ ਇਹ ਹਨ ਮੰਗਤ ਕੰਬੋਜ ਜੀ ਇਹਨਾਂ ਨੇ ਆਪਦਾ ਬਿਆਨ ਦਿੱਤਾ ਜੀ ਮੈਂ ਕਿਹਨਾਂ ਭੇਦਭਾਵ ਤੋਂ ਕਿਸੇ ਕੋਈ ਬਿਆਦਰੀ ਦਾ ਨਹੀਂ ਮੈਂ ਸਾਰਿਆਂ ਨੂੰ ਇੱਕਜੁੱਟ ਹੋ ਕੇ ਨਾਲ ਲੈ ਕੇ ਚੱਲਾਂਗਾ ਨੌਜਵਾਨ ਵਰਗ ਲਈ ਜੋ ਵੀ ਸਰਕਾਰ ਵਾਲੀ ਸਹੂਲਤ ਆਊਗੀ